मेरी प्यारी जरीना, तू कल चली जावेंगी पर मैं तैनू आज ही अपने दिल दी गल कह दवांगा। मन्या के असी दोवें दो अलग अलग मुल्का तो हाँ, पर फासला ता सिर्फ 500 मीटर दा ही है। क्यों ना असी ये फासला हमेशा लिए ही मिटा दिए। हाय रब्बा, ये मैं की लिखी जा रहा, मैनू को समझ क्यों नहीं आ रहा। जरीना, मैं तैनू अपने तो दूर नहीं जान देना चाहता। तू ता मेरे दिल दी गल जानदी है, तेरा जवाब हां ही है ना। असां दी कल जरीना नाल गल हुई सी कि वह अपने ते शुएब जी दे रिश्ते बारे जरूर सोचन। बाकी बच्चियां दी मर्जी है, अल्लाह पाक ने चाहिया तो रहमत जरूर होगी। असां तां बच्चियां नूं समझा सकते हैं पर फैसला तो बच्चों का ही होगा। अस्सलाम अलैकुम। वालेकुम सलाम। सब खैरियत है जी? रहमत अख्ता दी। मौलवी साहब ने कल जरीना नाल तुसां दी निकाह दी गल कीती सी और सोच के फैसला देने लिए क्या है, तो सब भी अपनी मर्जी दस दो कि जरीना नो अपनी बेगम बनाना चाहते हो कि नहीं। तो सब उन्होंने प्यार तो करते हो ना, कि उन्होंने जिंदगी बिताना चाहते हो? बेशक असा जरीना निकाह करना चाहते हैं, वो बहुत ही नेक ते समझदार कुड़ी, असा उसनु पसंद भी करते हैं, पर अबू जान सिर्फ असा की प्यार ही काफी नहीं है। असा अपनी ख्वाहिश जरीना ते नहीं थोपना चाहते, इसलिए जरीना की रजामंदी होना बहुत जरूरी है। वैसे असा जरीना ने टिकट करवा दी है, दो दिन तक वो आ जाएगी। असा उसनु बॉर्डर से लैन भी जावे ताकि कोई परेशानी ना हो, आखिर वो असा की दोस्ती है। असा तुसा वर्गा शोर ही चाहिए अपनी जरीना ने, जो असा की बच्ची उस मुताबिक जीण की आजादी दे। सिर्फ अपन ख्वाहिशा करके असा की बच्ची ने अपने सुपने ना छड़ने पैन, वह भी अपनी उड़ान उड़ सके। तुसा तो जरीना तो उसकी मर्जी पूछ ले कि उसके दिल में है कि। बहुत खूब, उम्मीद है कि जरीना सही फैसला लवेगी। तुसी फिक्र ना करो, तुसां दा प्यार कोई ना कोई रस्ता जरूर लभ ले, बस ख्वाहिश बुलंद होनी चाहिए। मेरी गल सुन, गोली मार एहो जे लव लेटर नूं। इदां कोई गलबात नहीं बनी, सीधा जाके कह देना कि जरीना भाभी मैं तैनूं बहुत प्यार करदा। मैं क्यों जरीना भाभी कहूंगा? हाँ वैसे तू क्यों कहेगा? मैं कहूंगा ना। नहीं नहीं, मैं क्यों कहूंगा, तू ही जाके कहेगा आई लव यू जान, जाने मन जाने जहान, मेरी गुले गुलजार सदा बहार, तू जाके कहेगा ना। ओए इदा गोल बट्टा जब बन के खड़ा रहेगा ना तो गलबात नहीं हो बनी, तेन मैं पहला ही कह रही हूं। जो दिल में आ गया मुंह तो बोलना यार, ਇੱਦਾਂ ਮੂੰਹ ਵਿੱਚ ਦਹੀਂ ਜਮਾ ਕੇ ਬੈਠਾ ਰਹੇਗਾ ਨਾ ਤਾਂ ਵਿਆਹ ਵਾਲੇ ਢੋਲ ਨਹੀਂ ਵੱਜਣੇ। ਫਿਰ ਕੋਈ ਨਹੀਂ, ਕਿਤੇ ਗੱਲ ਕਹਿਣੀ ਹੈ ਤਾਂ ਬੋਲਦਾ ਹੀ ਨਹੀਂ ਪਿਆ। ਹੈਂ ਓ ਯਾਰ,
बकवास करके मैं कला छड़ चला। पढ़े था नी वैसे पढ़ना तो तेनू आंदा पढ़ तो तू ले होंगे फिर की जवाब है किसका जो इस खात विच लिखिया सी उसका जवाब हाँ असल तो ना ज़रीना हाँ हाँ वही तो लिखिया सी ना उर्दू में हाँ मैं तेरा नाम उर्दू विच लिखना सीखिया सी असा वही तो पढ़िया उर्दू विच ज़रीना आगे तक गुरमुखी लिखी सी ना इसलिए सुन पढ़ना तो आंदा ही नहीं है तेन तो गुरमुखी पढ़नी नहीं आती असा बहुत वधिया दोस्त हम कैसा चाहते हैं हमेशा दोस्ती ही रहिए बाबा जी पता नहीं मेरी पतंग कदू आसमान चुट हर जुगाड़ पुट्ठा ही पै रहा मेरी किस्मत के दरवाजे जल्दी खोल दोगे मैं ज़रीना नूं बहुत प्यार करता बस उसनूं भी एहसास हो जा कि वह भी मैनूं प्यार करती बाबा जी की बाणी सुन के ना मन नूं शांति हो जाती है तो और अंदर के दुख दूर हो जाते हैं वाहेगुरु सतनाम श्री वाहेगुरु तुहानू सारिआं नूं बंदी छोड़ दिवस ते दिवाली दीआं लख लख वधाईआं होण परमात्मा तुहानू चढ़दी कला विच रखे चल ये कित्थे रह गए सीगे किन्ना टाइम लाता जाओ जाके मत्था टेक के आओ जा प्रीतो पे तो तुम ही जा जा चाची जी ऐसा सवेरे मत्था टेक लिया सी है ना हाँ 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 सवेरे मेरे नाल ही गई सी फिर क्यों हो गया जा जाके दोबारा टेको पता किन्ना सुना कीर्तन होंदे जा मेरा पुत्र जा तो पटाखे भी लेन जाना है टायर लगे हुए सारा दिन इधर उधर घूमते रहते हैं दयाल सिंह तुम जाओ घरे मैं जरा बिकर सो घरों जाओ ठीक है ठीक अच्छे दिन भी चाचे जी ने झूठ बोलना पै रहा है पता नहीं ऐसा कदों तक
ਉਹਨਾਂ ਤੋਂ ਸੱਚ ਲੁਕਾਉਂਦੇ ਰਵਾਂਗੇ। ਉਹ ਪਾਰਕ ਲੈ ਲਈ ਆਪਾਂ ਵਾਲਾ? ਹਾਂ ਲੈ ਲਈ। ਦੁੱਧ? ਹਾਂਜੀ ਦੁੱਧ ਵੀ ਰੱਖ ਲਿਆ। ਆਲੂ ਪਿੰਡੀਆਂ? ਹਾਂ ਆਲੂ ਪਿੰਡੀ ਵੀ ਲੈ ਲਈ ਸੀ। ਮੈਦਾ? ਮੈਦਾ ਹਾਂ ਉਹ ਵੀ ਲੈ ਲਿਆ। ਠੀਕ ਹੈ ਚਾਚਾ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਮੇਰੀ ਗੱਲ ਸੁਣ, ਬੰਬ ਕਿਹੜੇ ਕਿਹੜੇ ਲੈਣੇ ਜਲਦੀ ਦੱਸ। ਮੈਨੂੰ ਅਨਾਰ ਬੰਬ ਵੀ ਤੇ ਨਾਲ ਫੁੱਲ ਚੜੀ ਵੀ, ਜਿਹੜੇ ਮਰਜ਼ੀ ਲੈ ਲਓ, ਜਿਹੜੇ ਮਰਜ਼ੀ ਲੈ ਲਓ। ਚਾਚੀ ਜੀ ਨੇ ਕਿਹਾ ਸੀ ਕਿ ਦੀਵੇ ਵੀ ਲੈਣੇ ਨੇ। ਹੋਰ ਕਿ ਦੀਵੇ? ਪ੍ਰੀਤੋ, ਤੇਰੀ ਸਾਡੇ ਨਾਲ ਪਹਿਲੀ ਦੀਵਾਲੀ ਹੈ, ਮੈਂ ਸੋਚ ਰਿਹਾ ਤੂੰ ਝੁਮਕੇ ਲੈ ਲਾ। ਨਹੀਂ ਸਰ, ਹੋਰ ਆ ਦੇਖ ਤਾਂ ਸਹੀ। ਪਰ ਆਜਾ ਆਜਾ ਲੈ ਲੈ, ਬਹੁਤ ਸੋਹਣੇ ਨੇ। ਅੱਗੇ ਘਰ ਵੀ ਬਹੁਤ ਸਾਰੇ ਪਏ ਨੇ, ਪਹਿਲਾਂ ਹੀ ਇੰਨੇ ਚੁਮਕੇ ਨੇ, ਸਾਨੂੰ ਹੋਰ ਜ਼ਰੂਰਤ ਨਹੀਂ ਹੈ। ਕੀ ਕਰਨਾ ਇਹਨੇ ਲੈ ਕੇ ਚੁਮਕੇ? ਇੱਕ ਵਾਰੀ ਪਾ ਕੇ ਦੇਖ ਲਓ, ਚੱਚਣਾ ਬਹੁਤ ਤੁਹਾਡੇ ਤੇ। ਲਓ ਭਾਵਾਂ ਨਾ ਲਓ, ਵੇਖਣ ਦਾ ਕਿਹੜਾ ਮੁੱਲ ਲੱਗਦਾ ਹੈ। ਹਾਂ ਪਾ ਕੇ ਤਾਂ ਵੇਖ। ਚੁਮਕੇ ਸੋਹਣੇ ਤੇ ਬਹੁਤ ਨੇ, ਪਰ ਫਿਰ ਕਦੇ ਸਹੀ, ਹਾਲੇ ਜ਼ਰੂਰਤ ਨਹੀਂ ਹੈ। ਕੀ ਕਰਨੇ ਨੇ ਲੈ ਕੇ ਚੁਮਕੇ? ਸੋਚ ਲੈ ਇੱਕ ਵਾਰ, ਸੋਚ ਲੈ। ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਸਾਂ ਨੂੰ ਬੜਾ ਹੀ ਚੰਗਾ ਲੱਗਾ, ਮਨ ਨੂੰ ਬੜੀ ਸ਼ਾਂਤੀ ਮਿਲੀ। ਸਾਰੇ ਪਿੰਡ ਨੇ ਅੱਜ ਸ਼ੁਕਰਾਨਾ ਕੀਤਾ। ਬਸ ਹੁਣ ਸ਼ਾਮ ਦੀਆਂ ਤਿਆਰੀਆਂ ਰਹਿ ਗਈਆਂ, ਨਿਆਣੇ ਗਏ ਹੋਏ ਸਮਾਨ ਲੈਣ ਬਾਜ਼ਾਰ। ਮੰਮੀ ਆਉਂਦੇ ਸਾਰਿਆਂ ਨੂੰ ਸੁਣਾਉਂਦੇ ਆਏ ਵਾਂ, ਸ਼ਾਮ ਨੂੰ ਸਾਰੇ ਮਿਲ ਕੇ ਦੀਵਾਲੀ ਮਨਾਵਾਂਗੇ। ਮੋਟਾ ਮੋਟਾ ਤੇ ਕੰਮ ਮੈਂ ਸਾਰਾ ਨਿਬੇੜਾ ਹੀ ਸੀ, ਥੋੜਾ ਬਹੁਤਾ ਕੁਛ ਬਣਾਉਣ ਵਾਲਾ ਰਹਿ ਗਿਆ। ਸ਼ਾਮ ਨੂੰ ਮਿਲ ਕੇ ਦੀਵਾਲੀ ਮਨਾਵਾਂਗੇ ਤੇ ਨਾਲੇ ਖਾਵਾਂਗੇ। ਇਸ ਵਾਰੀ ਨਾ ਮੈਨੂੰ ਪ੍ਰੀਤੋ ਦਾ ਜੀ ਬੜਾ ਸੁੱਖ ਹੋ ਗਿਆ, ਸਾਰਾ ਕੰਮ ਸਵੇਰ ਦਾ ਕਰੀ ਜਾਂਦੀ, ਮੈਨੂੰ ਕਿਤੇ ਹੱਥ ਨਹੀਂ ਲਾਉਣ ਦਿੱਤਾ, ਹੱਥੋਂ ਹੱਥੀ ਕੰਮ ਨਿਬੇੜ ਲਿਆ ਉਹਨੇ ਸਾਰਾ। ਬੜੀ ਸਾਊ ਕੁੜੀ ਆ, ਧੀਆਂ ਵਰਗੀ ਆ, ਆਪਣੀ ਜੀ ਲੱਗਦੀ ਹੈ ਜੀ। ਸੱਚ ਮੇਰੀ ਗੱਲ ਸੁਣੋ, ਆਪਾਂ ਮਾੜਾ ਜਿਹਾ ਬਾਜ਼ਾਰ ਹੀ ਗੇੜਾ ਮਾਰ ਆਉਂਦੇ। ਕੀ ਲੋੜ ਆ, ਅਮਨ ਹੁਣੇ ਕਹਿ ਤੇ ਹੈਗੇ ਆ, ਲੈ ਆਉਣਾ ਉਹਨੇ ਸਾਰਾ ਸਮਾਨ। ਅਮਨ ਤੇ ਲਏਗਾ, ਪਰ ਅੱਜ ਦੀਵਾਲੀ ਆ ਅਮਨ ਦੇ ਬਾਪੂ ਜੀ, ਰੀਤੋ ਪਹਿਲੀ ਵਾਰੀ ਘਰ ਆਈ ਆ, ਨਵੇਂ ਕੱਪੜੇ ਲੈ ਕੇ ਦੇਣੇ ਤਾਂ ਬਣਦੇ ਆ। ਕਿਉਂ ਜੀ? ਉਹ ਕੀ ਲੋੜ ਵਾ, ਤੂੰ ਛੱਡ ਪਰਾਂ ਸਭ ਕੁਝ, ਚੱਲ ਪਹਿਲਾਂ ਘਰ ਚੱਲੀਏ। ਹੱਦ ਕਰਦੇ ਹੋ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਧੀ ਧਿਆਣੀ ਪਹਿਲੀ ਵਾਰੀ ਘਰ ਆਈ ਆ, ਖਾਲੀਆ ਤੋਰਦੇ ਚੰਗੇ ਲੱਗਦੇ ਆ, ਨਾਲੇ ਦੀਵਾਲੀ ਆ, ਤਿੰਨੋ ਜਾਣੇ ਨਵੇਂ ਕੱਪੜੇ ਪਾ ਲੈਣਗੇ, ਖੁਸ਼ ਹੋ ਜਾਣਗੇ। ਚਲੋ ਚਲੋ, ਹੁਣ ਤੂੰ ਬਗੇ ਗੱਲਾਂ ਨਾ ਬਣਾਓ, ਚਲੋ ਬਜਾ। ਜਿਸ ਤਰ੍ਹਾਂ ਮਰਜ਼ੀ ਕਰ ਲਈ, ਚੱਲ ਆਪ ਲੈ ਚੱਲੀਏ। ਚਾਚਾ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਚਲੋ ਉਹ ਸੁਜਨ, ਕੋਈ ਸਮਾਨ ਰਹਿ ਤਾਂ ਨੀ ਗਿਆ? ਸਭ ਕੁਝ ਲੈ ਲਿਆ ਨਾ? ਹਾਂ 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 ਹਾਂ, ਸਾਰਾ ਹੋ ਗਿਆ। ਮੇਰੀ ਗੱਲ ਸੁਣ, ਜੇ ਕੁਝ ਭੁੱਲ ਵੀ ਗਏ ਤਾਂ ਫਿਰ ਆ ਜਾਵਾਂਗੇ ਵਾਪਸ ਲੈਣ।
ਉਹ ਚਾਚੂ ਆਪਣਾ ਚਾਚਾ ਆ ਗਿਆ। ਚਾਚਾ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋਚ ਕੇ ਕਿੰਨਾ ਅਜੀਬ ਲੱਗਦਾ ਕਿ ਪਹਿਲਾਂ ਭਾਰਤ ਤੇ ਪਾਕਿਸਤਾਨ ਦੋਵੇਂ ਇੱਕੋ ਹੀ ਮੁਲਕ ਸਨ, ਸਾਰੇ ਇਕੱਠੇ ਰਲ ਮਿਲ ਕੇ ਹਰ ਤੀਜ ਤਿਉਹਾਰ ਮਨਾਉਂਦੇ ਸਨ। ਈਦ ਹੋਵੇ ਜਾਂ ਦੀਵਾਲੀ, ਸਾਰੇ ਰਲ ਮਿਲ ਕੇ ਖੁਸ਼ ਰਹਿੰਦੇ ਸਨ। ਪਰ ਪਤਾ ਨੀ ਕਿਉਂ ਤੇ ਕਿੰਨੇ ਸਰਹੱਦਾਂ ਬਣਾ ਦਿੱਤੀ। ਸਰਹੱਦ ਇਹ ਸਾਰਾ ਕੰਮ ਖਰਾਬ ਹੀ ਸਰਹੱਦਾਂ ਦਾ ਕੀਤਾ ਹੋਇਆ। ਪਰ ਤੁਸਾਂ ਦੋਵਾਂ ਨੂੰ ਪਤਾ, ਅਸਾਂ ਤੇ ਨਾ ਬਹੁਤ ਖੁਸ਼ ਹਾਂ ਕਿ ਸਾਨੂੰ ਇਸ ਪਾਰ ਆਉਣ ਦਾ ਮੌਕਾ ਮਿਲਿਆ। ਜੋ ਵਕਤ ਅਸਾਂ ਤੁਸਾਂ ਦੋਵਾਂ ਨਾਲ ਬਿਤਾਇਆ ਉਹ ਅਸਾਂ ਹਮੇਸ਼ਾ ਯਾਦ ਰੱਖਾਂਗੇ। ਜੋ ਆਪਣਾਪਨ ਤੇ ਪਿਆਰ ਸਾਨੂੰ ਇਸ ਘਰ ਮਿਲਿਆ ਉਹ ਅਸਾਂ ਜ਼ਿੰਦਗੀ ਭਰ ਤੱਕ ਯਾਦ ਰੱਖਾਂਗੇ, ਕਦੇ ਨੀ ਭੁੱਲਾਂਗੇ। ਕਿੰਨਾ ਕਿੰਨਾ ਵਧੀਆ ਲੱਗਦਾ ਹੈ ਨਾ, ਸਾਰੇ ਇੱਕ ਦੂਜੇ ਨੂੰ ਦੀਵਾਲੀ ਦੀ ਮੁਬਾਰਕਬਾਦ ਕਿੰਨੇ ਖੁਸ਼ ਹੋ ਕੇ ਦੇ ਰਹੇ ਨੇ, ਸਭ ਕਿੰਨੇ ਖੁਸ਼ ਨੇ। ਸਾਨੂੰ ਤਾਂ ਇਹ ਪਿੰਡ ਹੀ ਬਹੁਤ ਪਸੰਦ ਆਇਆ। ਅਸਾਂ ਚੱਕ ਨਾ ਸਿੰਘ ਬਾਈ ਇੱਕ ਵਾਰ ਫੋਨ ਕਰ ਲਈਏ, ਅੱਜ ਸਵੇਰ ਦਾ ਅਸਾਂ ਫੋਨ ਨਹੀਂ ਕੀਤਾ। ਮੈਨੂੰ ਫੜਾ ਦੇ। ਹੈਲੋ। ਹੈਲੋ ਜੀ, ਦੀਵਾਲੀ ਦੀਆਂ ਮੁਬਾਰਕਾਂ ਜੀ। ਉਹ ਅਸਾਂ ਫੋਨ ਕੀਤਾ ਸੀ ਘਰ ਦੀ ਖੈਰੀਅਤ ਪੁੱਛਣ ਵਾਸਤੇ, ਉਸ ਪਾਸ ਸਭ ਠੀਕ ਹੈ ਨਾ? ਹਾਂਜੀ, ਸਭ ਖੈਰੀਅਤ ਨਾਲ। ਤੁਸੀਂ ਬਿਲਕੁਲ ਸਹੀ ਮੌਕੇ ਤੇ ਫੋਨ ਕੀਤਾ। ਤੁਸਾਂ ਦੇ ਅੱਬੂ ਜਾਨ ਇੱਥੇ ਆ ਗਏ, ਬਸ ਤੁਸਾਂ ਵਾਰੀ ਗੱਲਾਂ ਹੋ ਰਹੀਆਂ ਸੀ। ਆ ਲਓ ਪਹਿਲਾਂ ਅੱਬੂ ਜਾਨ ਨਾਲ ਗੱਲ ਕਰੋ। ਹੈਲੋ। ਹੈਲੋ ਅੱਬੂ ਜਾਨ, ਸਲਾਮ ਵਾਲੇਕੁਮ। ਵਾਲੇਕੁਮ ਸਲਾਮ ਜ਼ਰੀਨਾ, ਕਿਵੇਂ ਹੋ ਅਸਾਂ ਦੀ ਸ਼ਹਿਜ਼ਾਦੀ? ਅਸਾਂ ਖੈਰੀਅਤ ਨਾਲ ਅੱਬੂ ਜਾਨ। ਤੁਸਾਂ ਦੱਸੋ, ਤੁਸਾਂ ਠੀਕ ਹੋ? ਘਰ ਸਭ ਠੀਕ ਹੈ ਨਾ? ਹਾਂ, ਅਸਾਂ ਸਭ ਖੈਰੀਅਤ ਨਾਲ ਆ। ਤੁਸਾਂ ਦੇ ਬਾਰੇ ਗੱਲਾਂ ਕਰ ਰਹੇ ਸਾਂ। ਅਸਾਂ ਨੇ ਤੁਸਾਂ ਨੂੰ ਕਿਹਾ ਸੀ ਨਾ ਕਿ ਤੁਸਾਂ ਆਪਣੇ ਔਰ ਸ਼ੇਵ ਜੀ ਦੇ ਰਿਸ਼ਤੇ ਬਾਰੇ ਜ਼ਰੂਰ ਸੋਚਣਾ। ਇਹੀ ਗੱਲਾਂ ਕਰ ਰਹੇ ਸਾਂ ਕਿ ਤੁਸਾਂ ਦਾ ਫੋਨ ਆ ਗਿਆ। ਅਸਾਂ ਵੀ ਚਾਹੁੰਦੇ ਸਾਂ ਤੁਸਾਂ ਨਾਲ ਗੱਲ ਕਰਨੀ। ਅਸਾਂ ਸਭ ਨੇ ਸਲਾਹ ਕੀਤੀ ਹੈ, ਸਭ ਦਾ ਇਹੀ ਮੰਨਣਾ ਹੈ ਕਿ ਤੁਸਾਂ ਤੇ ਸ਼ੇਵ ਜੀ ਦਾ ਨਿਕਾਹ ਹੋ ਜਾਵੇ। ਇਹ ਬਹੁਤ ਹੀ ਵਧੀਆ ਰਿਸ਼ਤਾ ਹੋਵੇਗਾ ਦੋਵਾਂ ਪਰਿਵਾਰਾਂ ਲਈ। ਪਰ ਸ਼ੇਵ ਜੀ ਦਾ ਮੰਨਣਾ ਹੈ ਕਿ ਪਹਿਲਾਂ ਤੁਸਾਂ ਦੀ ਰਜਾਮੰਦੀ ਲਈ ਜਾਵੇ, ਫਿਰ ਹੀ ਉਹ ਹਾਂ ਕਰਨਗੇ। ਅਸਾਂ ਨੇ ਤਾਂ ਕਹਿ ਦਿੱਤਾ ਕਿ ਤੁਸਾਂ ਤਾਂ ਮੰਨੇ ਹੀ ਹੋਏ ਹੋ। ਪਰ ਧੀਏ, ਤੁਸਾਂ ਨੇ ਸੋਚਿਆ ਇਸ ਰਿਸ਼ਤੇ ਬਾਰੇ? ਜੀ ਅੱਬੂ ਜਾਨ, ਅਸਾਂ ਸੋਚਿਆ। ਧੀਏ, ਅਸਾਂ ਨੂੰ ਤਾਂ ਇਹ ਰਿਸ਼ਤਾ ਬਹੁਤ ਪਸੰਦ ਹੈ, ਅਸਾਂ ਤਾਂ ਚਾਹੁੰਦੇ ਹਾਂ ਕਿ ਹਾਂ ਕਰ ਹੀ ਦਈਏ। ਧੀਏ, ਤੁਸਾਂ ਖੁਸ਼ ਤਾਂ ਹੋ ਨਾ ਇਸ ਫੈਸਲੇ ਨਾਲ? ਅੱਬੂ ਜਾਨ, ਅਸਾਂ ਖੁਸ਼ ਹਾਂ। ਜ਼ਰੀਨਾ ਖੁਸ਼ ਹੈ ਇਸ ਰਿਸ਼ਤੇ ਲਈ। ਫੋਨ ਤੇ ਕਹਿ ਰਹੀ ਹੈ ਬਹੁਤ ਖੁਸ਼ ਹੈ। ਲੱਗਦਾ ਉਹਦੇ ਨਾਲ ਸਾਡੇ ਨਾਲ ਦੋਵਾਂ ਨਾਲ ਰਹਿਣਾ ਨਾ ਬਹੁਤ ਵਧੀਆ ਲੱਗਦਾ। ਮੈਨੂੰ ਲੱਗਦਾ ਅੱਜ ਮੈਨੂੰ ਪੁੱਛ ਲੈਣਾ ਚਾਹੀਦਾ। ਖੁਸ਼ ਵੀ ਹੈ, ਜਵਾਬ ਵੀ ਹਾਂ ਵਿੱਚ ਹੀ ਦੇਵੇਗੀ। ਧਿਆਨ ਨਾ ਮੁੜਿਓ, ਉਹ ਛੱਤ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ ਜੇ ਉਹ ਸੁਰਜਣਾ। ਵੇਖੀ ਕਿਤੇ ਕੁਰਸੀ ਤੋਂ ਨਾ ਡਿੱਗ ਜਾਵੀਂ। ਦੀਵਾਲੀ ਦਾ ਤਿਉਹਾਰ ਨਾ ਇੱਕ ਇਹੋ ਜਿਹਾ ਤਿਉਹਾਰ ਆ ਕਿ ਇਹਨੂੰ ਹਰ ਧਰਮਾਂ ਦੇ ਲੋਕ ਨਾ ਕਿਸੇ ਤਰੀਕੇ ਦੇ ਨਾਲ ਜ਼ਰੂਰ ਮਨਾਉਂਦੇ ਨੇ, ਪਰ ਖੁਸ਼ੀ ਸਾਰਿਆਂ ਦੀ ਨਾ ਇੱਕੋ ਜਿਹੀ ਹੁੰਦੀ ਹੈ। ਦੀਵਾਲੀ ਨੂੰ ਪਤਾ ਕਿਉਂ ਮਨਾਇਆ ਜਾਂਦਾ? ਇਸ ਲਈ ਕਿ ਸੁੱਖ ਸ਼ਾਂਤੀ ਬਣੀ ਰਹੇ ਤੇ ਤਰੱਕੀਆਂ ਦੇ ਰਾਹ ਖੁੱਲ੍ਹਣ ਤੇ ਘਰਾਂ ਵਿੱਚ ਨਾ ਪਰਮਾਤਮਾ ਦਾ ਵਾਸ ਹੋਵੇ।
ते बुरियां चीजां ना घरां चो निकाल वे। सज्जन मेरी दिवाली तो उस दिन मनेगी जिस दिन जरीना तेरी पापी बन के इस घर में आवेगी। इस वे जो तेरी शक्ल है ना जरीना पापी का पता नहीं तू मेरा भरा बिल्कुल नहीं लग रहा। सारा कट्टा लगा ज्यादा मजदूर नहीं कर लिया अज मेरी गल सुन अच ना सज तज के सोना जा सरदार बन के फिर वो कोल जाए ता गल बननी है। वैसे गल तो तू सही कह रहा खुलिया तो मेरा बिगड़े पे पर कोई गल नहीं तू वेखी शामी तेरा भरा पछाणिया भी नहीं जाना जरीना भी वेखती रह जूगी मैनू। ओके तो तू ना वेखता रह जावी नाले मेरी गल सुन अज ना मौका अज दिल की गल कर ले आना है कि तेरे प्यार वाली गड्डी तेन ले बिना ही तुर जाए समझ अच मौका है अच हौसला विखा कर मैदान पर तू चिंता ना कर अच तेरा भरा मोर्चा फतेह करके देगा।